इफ्तार हुसैन साहब आपको बीबी के फजल मसाह सुनाएंगे। आप भरत आवाज सिंह की आमद पे नारे तकबीर, नारे तकबीर, नारे रिसालत, नारे रिसालत, नारे हैदरी, नारे हैदरी, हुसैनियत, हुसैनियत, यजीदियत, यजीदियत, जबान के साथ ये दिल बोला, जबान के साथ ये दिल बोला, कातलानी बीबी जहरा तुझ पे लानत हो। अब आपके सामने जाकर अल्ताफ हुसैन साहब मजलिस पढ़ेंगे, बुलंद आवाज से दिल पढ़ेंगे। सलवात साईं दी अरमत
समझे बुलंद सरवात पढ़ो मन मैं कोल हां फातिमा हूं एक जो से वाह
ਹਾਜ਼ਰੀ ਤੁਹਾਡੀ ਮੈਂ ਖੋਲਾਂ ਫਤ ਲਾਉਂਦਾ ਇੱਕ ਜੋਜ਼ ਹੈ ਜਿਸ ਤਰ੍ਹਾਂ ਹਥੇਲੀ ਕਲਾਈ ਇਹ ਸਾਰਾ ਮਿਲ ਕੇ ਬਣਦਾ ਹੈ ਕੁੱਲ ਹੀ ਕਿਸਾ ਖੁਦਾ ਨਾ ਕਰੇ ਕਤਾ ਹੋ ਜਾਏ ਕੁੱਲ ਨਾ ਮੁਕੰਮਲ ਹੋ ਗਿਆ ਆਇਦਾਰ ਹੋ ਗਿਆ ਨਾਕਸ ਹੋ ਗਿਆ ਬਾਬਾ ਜਿਸ ਤਰ੍ਹਾਂ ਜੋ ਉਸਦੇ ਬਗੈਰ ਕੁੱਲ ਨਾ ਮੁਕੰਮਲ ਹੈ ਇਵੇਂ ਤਰ੍ਹਾਂ ਹਜ਼ੂਰ ਫਰਮਾਉਂਦੇ ਨੇ ਵਜੂਦ ਦੇ ਸਜਦਾ ਦੇ ਬਗੈਰ ਮੈਂ ਮੁਹੰਮਦ ਦੀ ਰਿਸਾਲਤ ਹੀ ਨਾ ਮੁਕੰਮਲ ਹੈ ਨਾਰਾ ਮਾਰੋ ਨਾ ਨਾਰੇ ਦੀ ਪਾਬੰਦੀ ਤਾਂ ਕਰ ਇਨਸਾਫ ਕਰੋ ਖੇਚਿਆ ਲਿਓ ਕਲਮਾ ਕਿਹਦਾ ਪੜ੍ਹਦੇ ਹੋ ਬੋਲੋ ਮੇਰੇ ਨਾਲ ਨਬੀ ਦਾ ਬਾਰੇ ਕੋਈ ਸੁਣੀ ਇਹ ਸ਼ੀਆ ਹੈ ਤਜ਼ਕਰਾ ਨਹੀਂ ਕਲਮਾ ਤਾਂ ਨਬੀ ਦਾ ਪੜ੍ਹਦੇ ਹੈ ਜਿਸ ਬੰਦੇ ਨਬੀ ਦੀ ਗੱਲ ਨੂੰ ਨਹੀਂ ਮੰਨਣਾ ਉਹ ਮੁਸਲਮਾਨ ਰਾਸੀ ਬੋਲੋ ਤਾਂ ਕਾਫਿਰੇ ਉਹ ਇਮਾਨ ਤੋਂ ਖਾਰਜ ਬਲਕਿ ਦਾਇਰਾ ਇਸਲਾਮ ਚੋਂ ਹੀ ਨਿਕਲ ਗਿਆ ਕਾਇਨਾਤ ਦਾ ਰਸੂਲ ਫਰਮਾਉਂਦੇ ਨੇ ਮੈਂ ਨਬੀ ਹਾਂ ਮੈਂ ਪੈਗੰਬਰ ਹਾਂ ਮੈਂ ਰਸੂਲ ਹਾਂ ਮੈਂ ਉਹਦੇ ਲਾਜ਼ਮਾ ਮੈਂ ਸਾਹਿਬ ਕਿਤਾਬ ਹਾਂ ਮੈਂ ਸਾਹਿਬ ਕਲਮਾ ਮੈਂ ਸਾਹਿਬ ਸ਼ਰੀਅਤ ਹਾਂ ਅੱਲਾ ਨੇ ਸਭ ਤੋਂ ਪਹਿਲੇ ਮੇਰਾ ਨੂਰ ਖਲਕ ਫਰਮਾਇਆ ਭੇਜਿਆ ਬਾਦ ਪਹਿਲੇ ਸਮਝ ਨਹੀਂ ਆ ਮੇਰਾ ਨੂਰ ਬਣਾਇਆ ਭੇਜਿਆ ਬਾਦ ਹੁਣ ਆਪ ਇਨਸਾਫ ਕਰ ਸਰਕਾਰ ਫਰਮਾਉਂਦੇ ਨੇ ਮੈਂ ਮੁਹੰਮਦ 14 ਸਿਫਤਾਂ ਦਾ ਮਾਲਿਕ ਹਾਂ ਰਿਸ਼ਤੇ ਚੋਂ ਮੇਰੀ ਧੀ ਹੈ ਮੈਂ ਪਿਓ ਹਾਂ ਉਹਦੇ ਦੇ ਲਿਹਾਜ਼ ਨਾਲ ਮੈਂ ਨਬੀ ਹਾਂ ਅਗਰ ਮੈਂ ਆਵਾਂ ਹਰ ਨਬੀ ਤੇ ਵਾਜਿਬ ਹੈ ਮੇਰਾ ਇਤਰਾਮ ਕਰਨਾ ਫਾਤਿਮਾ ਆਵੇ ਤਾਂ ਮੇਰੇ ਉੱਤੇ ਵਾਜਿਬ ਹੈ ਉਹਦਾ ਇਤਰਾਮ ਕਰਨਾ ਇਨਸਾਫ ਦਾ ਕਰੋ ਬਜ਼ੁਰਗ ਜਵਾਨ ਭਾਈਓ ਕੋਈ ਬੰਦਾ ਕਿਸੇ ਧੀ ਦੇ ਬੂਹੇ ਤੇ ਇਜਾਜ਼ਤ ਮੰਗਦਾ ਨਹੀਂ ਡਿੱਠਾ ਬੋਲ ਮੇਰੇ ਨਾਲ ਕਦੀ ਕਿਸੇ ਪਿਓ ਆਖਿਆ ਧੀ ਨੂੰ ਮੇਰੀ ਧੀ ਇਜਾਜ਼ਤ ਹੈ ਮੈਨੂੰ ਮਿੰਬਰ ਦੀ ਕਸਮ ਹੈ ਫੈਸਲਾਬਾਦ ਵਾਲੇ ਉਹ ਅੱਲਾ ਦੀ ਕਸਮ ਚਾ ਕੇ ਆਉਣਾ ਕੁਰਾਨ ਸਿਰ ਤੇ ਚਾ ਕੇ ਆਉਣਾ ਜਿਹਦੇ ਸਦਕੇ ਜਿਹਦੀ ਜੁੱਤੀ ਦੇ ਧੂੜ ਦੇ ਸਦਕੇ ਅੱਲਾ ਨੇ ਕਾਇਨਾਤ ਖਲਕ ਫਰਮਾਈ ਉਹ ਨਬੀਆਂ ਦਾ ਸੁਲਤਾਨ ਤਤਹੀਰ ਦੇ ਮੇਨ ਦਰਵਾਜ਼ੇ ਤੇ ਖਲੋ ਕੇ ਆਦਾ ਪਿਆ ਬਿਸਮਿਲਲਾਹ ਰਹਿਮਾਨ ਰਹੀਮ ਇਨਮਾ ਯੂਰੀਦੁਲਲਾਹ ਲਯੁਜ਼ਹਿਬਾ ਅਨਕੁਮ ਰਿਜ਼ਾ ਆਲਲ ਬੈਤੀ ਵਜ਼ਬਹਿਰਕੁਮ ਤਤਹੀਰਾ ਮੇਰੀ ਧੀ ਇਜਾਜ਼ਤ ਹੈ ਮੈਂ ਅੱਲਾ ਦਾ ਨਬੀ ਹਾਂ ਅੰਦੇ ਰਾਜਾ ਵਾ ਕਿਉਂ ਇਜਾਜ਼ਤ ਮੰਗੀ ਇਸ ਵਾਸਤੇ ਮੰਗੀ ਇਜਾਜ਼ਤ ਜ਼ਮਾਨੇ ਨੂੰ ਪਤਾ ਲੱਗ ਵੰਨੇ ਜਿਸ ਦਰਵਾਜ਼ੇ ਤੇ ਨਬੀ ਕਦੀ ਨਹੀਂ ਰੁਕਾ ਬਗੈਰ ਇਜਾਜ਼ਤ ਅੰਦਰ ਕਦਾ ਨਹੀਂ ਗਿਆ ਗੈਰ ਦੀ ਜ਼ਰੂਰਤ ਹੈ ਕੋਈ ਉੱਚਾ ਚ ਬੋਲੇ ਇਵੇਂ ਨਹੀਂ ਭਾਈ 18 ਸਾਲ ਚੰਦ ਮਾਹ ਕੁਛ ਦਿਨ ਇਸ ਸ਼ਹਿਰ ਦੀ ਜ਼ਿੰਦਗੀ ਉਮਰ ਹੈ ਤਾਰੀਖ ਦਾ ਤਸ਼ਰੀਫ ਫਰਮਾਓ ਇੱਕ ਕਿੱਸਾ 9 ਸਾਲ ਪਿਓ ਦੇ ਘਰ 9 ਸਾਲ ਚਵਾ ਦੇ ਘਰ ਔਰਤ ਦਾ ਮਕਾਮ ਕੀ ਹੈ 3 ਬੇਟੀ ਜ਼ੌਜਾ ਮਾਂ ਬੈਠੇ ਹੋ ਨਾ ਇਹ ਗੱਲਾਂ ਜ਼ਰੂਰੀ ਨੇ ਬੇਟੀ ਜ਼ੌਜਾ ਮਾਂ 9 ਸਾਲ ਪਿਓ ਦੇ ਘਰ ਬੇਟੀ ਬਣ ਕੇ ਰਹੀ ਕਦੀ ਪਿਓ ਨੂੰ ਤਕਲੀਫ ਨਹੀਂ ਦਿੱਤੀ ਕਦੀ ਨਹੀਂ ਆਖਿਆ ਜੋ ਬਾਬਾ ਮੈਨੂੰ ਫਲਾਣੀ ਚੀਜ਼ ਤਾਂ ਲਿਆ ਦਿਓ ਜ਼ਰੂਰੀ ਲਿਆ ਦਿਓ ਸ਼ਾਦੀ ਹੋ ਗਈ ਜ਼ੌਜੀਅਤ ਚ ਆ ਗਈ ਜਦੋਂ ਸ਼ਾਦੀ ਹੋ ਗਈ ਮਾਕੂਮਾ ਬਣ ਕੇ ਰਹੀ ਇਹ ਸੈਂ ਕਦੀ ਸਵਾਲ ਨਹੀਂ ਕੀਤਾ ਯਾਰ ਲਈ ਮੈਨੂੰ ਫਲਾਣੀ ਚੀਜ਼ ਬਾਜ਼ਾਰ ਚੋਂ ਲਿਆ ਦਿਓ ਚਾਹੀਦੀ ਹੈ ਇਹ ਸਬਕ ਮੇਰੀ ਸੈਂ ਦਾ ਮੈਨੂੰ ਲਿਖਣਾ ਹੈ ਮਾਂ ਬਣ ਕੇ ਰਹੀ ਮਿੰਬਰ ਸ਼ਬੀਰ ਦੀ ਕਸਮ ਚਾਹ ਕੇ ਆਉਣਾ ਸਾਰੀ ਜ਼ਿੰਦਗੀ ਮੇਰੀ ਸੈਂ ਪੇਕੇ ਘਰ ਸਾਹਰੇ ਘਰ ਕਦੀ ਸਵਾਲ ਨਹੀਂ ਕੀਤਾ ਤਾਰੀਖ ਮਿਲਦਾ ਹੈ ਇੱਕ ਦਿਨ ਮੇਰੀ ਸੈਂ ਨੂੰ ਬੁਖਾਰ ਹੋਇਆ ਮੌਲਾ ਅਲੀ ਕਰੀਬ ਆਏ ਮਨ ਫਰਮਾਇਆ ਅਸਨੈਨ ਦੀ ਮਾਂ ਸੁਣਾ ਤਬੀਅਤ ਅੱਕੇ ਆ ਲੇ ਵੀ ਫਰਮਾਇਆ ਠੀਕ ਹਾਂ ਤੁਹਾਡੀ ਤਵੱਜੋ ਨਹੀਂ ਫਰਮਾਇਆ ਠੀਕ ਹਾਂ ਮੌਲਾ ਅਲੀ ਫਰਮਾਉਂਦੇ ਕਿਸੇ ਸ਼ਹਿ ਤੇ ਰੂਹ ਜਾਂ ਤਲਬ ਹੋਵੇ ਮੈਂ ਅਲੀ ਲਿਆ ਦੇਵਾਂ ਬਾਤ ਸਾਇਨ ਦੇ ਕੇ ਆ ਦੇ ਯਾ ਅਲੀ ਮੈਨੂੰ ਕਿਸੇ ਸ਼ਹਿ ਦੀ ਜ਼ਰੂਰਤ ਨਹੀਂ ਕਿਸੇ ਸ਼ਹਿ ਤੇ ਰੂਹ ਨਹੀਂ ਲੱਭ ਪਵੇ ਤਾਂ ਜ਼ਹਰਾ ਨੂੰ ਇੱਕ ਅਨਾਰ ਦੀ ਜ਼ਰੂਰਤ ਜਾਗੋ ਨਾ ਇੱਕ ਅਨਾਰ ਚਾਹੀਦਾ ਹੈ ਬੀਬੀ ਇਹ ਨਹੀਂ ਫਰਮਾਇਆ ਜੋ ਅਨਾਰ ਲਾਇਆ ਮੈਂ ਖਾਵਣਾ ਹੈ ਬੀਬੀ ਆਖੇ ਜ਼ਰੂਰਤ ਹੈ ਪਤਾ ਲੱਗਾ ਜ਼ਰੂਰਤ ਆ ਔਰ ਖਾਵਣਾ ਔਰ ਆਹਾ ਮੌਲਾ ਫਰਮਾਇਆ ਮੈਂ ਲਾਇਆ ਨਾ ਇਹ ਕੋ ਜੁਮਲਾ ਮੇਰਾ ਫਜ਼ਾਇਲ ਦਾ ਮੈਂ ਲਾਇਆ ਨਾ ਮੌਲਾ ਦੀ ਦੁਕਾਨ ਤੇ ਆਏ
ਯਹੂਦੀ ਦੀ ਧੀ ਉਸਨੂੰ ਆਖਿਆ ਅਨਾਰ ਚਾਹੀਦਾ, ਉਸ ਆਖਿਆ ਜੀ ਅਨਾਰ ਕਿੱਥੋਂ ਲਾਇਆ, ਅਨਾਰ ਦਾ ਤਾਂ ਮੌਸਮ ਹੀ ਕੋਈ ਨਹੀਂ, ਘਬਰਾਓ ਨਹੀਂ, ਅਨਾਰ ਦਾ ਮੌਸਮ ਕੋਈ ਨਹੀਂ, ਮਾਰ ਫਰਮਾਇਆ ਮੈਨੂੰ ਤਾਂ ਚਾਹੀਦਾ, ਉਸ ਆਖਿਆ ਵਾ ਤੂੰ ਮੇਰੇ ਕੋਲ ਤਾਂ ਕੋਈ ਨਹੀਂ, ਫਲਾਂ ਮਹੱਲੇ ਚਲੇ ਜਾ, ਉੱਥੇ ਵੀ ਯਹੂਦੀ ਹੈ ਜਿਹੜਾ ਅਨਾਰਾਂ ਦਾ ਤਾਜਰ ਹੈ, ਉਹਦੇ ਕੋਲ ਜਾ, ਉਹ ਕੋਈ ਲੱਗ ਪਵੇ ਤਾਂ ਮੌਲਾ ਮੇਰੇ ਕਨਾਂ ਤੁਰਦੇ ਤੁਰਦੇ ਉਸ ਯਹੂਦੀ ਦੇ ਦਰਵਾਜ਼ੇ ਤੇ ਆਏ, ਫੈਸਲਾਬਾਦ ਵਾਲੇ ਉਹ ਦਰਵਾਜ਼ਾ ਖੜਕਾਇਆ, ਯਹੂਦੀ ਫੌਰਨ ਬਾਹਰ ਆਇਆ, ਪਈਏ ਨਿਗਾਹ ਸਿਰ ਤੋਂ ਪੈਰਾਂ ਤਾਈਂ, ਪੈਰਾਂ ਤੋਂ ਸਿਰ ਤਾਈਂ, ਤਰਾਇ ਦਫ਼ਾ ਇਮਾਮਤ ਦਾ ਚਿਹਰਾ ਵੇਖ ਕੇ ਆਦਾ ਖੈਰ ਹੋਵੇ, ਅੱਜ ਵਕਤ ਸਾਡੇ ਵਿਹੜੇ ਕਿਵੇਂ ਟੋਰ ਆ ਗਿਆ, ਮਰਜ਼ੀ ਤੁਹਾਡੀ। ਮੌਲਾ ਅਲੀ ਫਰਮਾਉਂਦੇ ਨੇ ਮੈਨੂੰ ਅਨਾਰ ਚਾਹੀਦਾ ਹੈ, ਇਹ ਯਹੂਦੀ ਸਿਰ ਝੁਕਾ ਕੇ ਹੱਥ ਜੋੜ ਕੇ ਆਦਾ ਜੀ ਅੱਗੇ ਹਨ ਹੁਣ ਖਤਮ ਹੋ ਗਏ, ਜੋ ਮੌਸਮ ਕੋਈ ਨਹੀਂ, ਜਦੋਂ ਮੌਸਮ ਹੋਇਆ ਮੌਲਾ ਮੈਂ ਢੇਰ ਸਾਰੇ ਟੋਕਰੇ ਭਰ ਕੇ ਤੋੜ ਪਹੁੰਚਾ ਰਹੇ ਸਾਂ, ਮੌਲਾ ਫਰਮਾਉਂਦੇ ਹੁਣ ਚਾਹੀਦਾ, ਤਵਜੋ ਮੇਰੇ ਆ ਰਿਹਾ ਜੁਮਲਾ ਲਾਇਆ ਨਾ ਜਾ, ਮੌਲਾ ਫਰਮਾਉਂਦੇ ਮੈਨੂੰ ਹੁਣ ਚਾਹੀਦਾ, ਉਸ ਆਖਿਆ ਜੀ ਕਿੱਥੋਂ ਲਾਇਆ ਵਾ, ਮੇਰੇ ਬਜ਼ੁਰਗਾਂ ਭਾਈਓ ਗੱਲਾਂ ਯਹੂਦੀ ਤੇ ਮੌਲਾ ਮੇਰੇ ਕਨਾਲ ਦੀਆਂ ਦਰਵਾਜ਼ੇ ਦੇ ਬਾਹਰ ਹੋ ਰਹੀਆਂ, ਅੰਦਰ ਯਹੂਦੀ ਦੀ ਔਰਤ ਬਰਤਨ ਧੋ ਰਹੀ ਆ, ਉੱਠੀ ਹੈ ਇਹਨੇ ਥੋੜ੍ਹਾ ਜਿਹਾ ਦਰਵਾਜ਼ਾ ਹਟਾ ਕੇ ਇਸ਼ਾਰੇ ਨਾਲ ਸ਼ਵਰ ਨੂੰ ਬੁਲਾਇਆ, ਮਰਜ਼ੀ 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 ਜਾਓ, ਅੰਦੇ ਬੁਲਾ ਕੇ ਆ ਜੀ ਕਿਹਦੇ ਨਾਲ, ਹਾਂ ਨਾ ਹਿੰਦ ਕੋਈ ਨਾ, ਇਹ ਕੌਣ ਆਈ ਕੌਣ ਆ ਰੱਖ ਲਈ, ਜਾਗੋ ਨਾ ਯਹੂਦੀ ਆ ਗਿਆ ਅਲੀ, ਔਰਤ ਦੇਖ ਕੇ ਆ ਜੀ ਕਿਹੜਾ ਅਲੀ ਜਿਹਦੀ ਵਿਲਾਦਤ ਅੱਲਾ ਦੇ ਘਰ ਹੈ, ਨਿਕਾਹ ਮੁਸਤਫਾ ਦੇ ਘਰ, ਪਤਾ ਹੈ ਬੀਬੀ ਪਾਕ ਨੇ ਅਨਾਰ ਕਿਉਂ ਮੰਗਾਇਆ,
یہودیاں نوں مسلمان کرن واسطے، دو یہودیاں نوں جہنم تو بچاون واسطے، کلمہ پڑھن واسطے۔ بس موقع میری پڑھائی، ڈھیر سارا تفسیری مضمون ہے چھوڑ دیتا ہے۔ بزرگ بھائیوں، اس سے زہرا دی اولاد مسلماناں رولائی، آپ اندازہ کر، بازاراں چ، درباراں چ، گلیاں چ کوئی جا نہیں۔ انصاف نال منڈس و فیصل آباد والے ہو، چادر ڈیون والے بھائی مسلمان تے لیون والے مسلمان، ظلم مسلمان کی تن کلمہ پڑھ کے ماریا نے، میرا دل جڑ گیا۔ میں بھی ایک موسم دی بات سنا چھوڑا، جو موسم آ رہا ہے، دعا منگی کرو شال غریب کوئی نہ ہو، وطن تے بے وطن نہ ہو۔ جوانوں نہ رونا، بھی جوانی مال سلامت رکھی، سر چکا کر کے بیٹھا کر، میں وین پڑھواں جڑے بزرگ بیٹھن رات بستر تے روس۔ کیڑا قیدی تعارف ہو جائے، جوان میرے سامنے روندے بیٹھے، بزرگ روندے بیٹھے۔ ہاں آ گئی نا موسم، میں نے ممبر دی قسم جڑا وے، میں ہن تیری محبت ہوے کہ ہن پڑھوں گا۔ مولا کروٹ کروٹ جنت نصیب کرے ظفر ماتمی، جس وائن تے میں سموک وندی ہاں، او دا پوری کائنات تے سوال او جواب منگدا، جنگ دہائی ظفر نہ اس ماتمی، شاعر بڑے سونے بند لکھدا، جڑا سوائن لکھیا ہے پوری کائنات نو ایک جواب منگدا ہے، لفرا دے کوئی کردی مر جائے باہر نہیں جانے دے لفر نو قسم اٹھا کے ہاتھ کریاں نال مزدور کسے سپاہی آ گئے، پیرا کیڑیاں ہاتھا چت کڑیاں، انج نانے دی زری کو لہایا نے، سیدا دا اے قران اے، اے میں محفوظ جا تے رکھن دے، تیاری کر بڑا رو گئی۔ انج راوی پلارا نے سید نانے دی زری تے ہاتھ رکھیا دے، نانا غریب دا چھپڑی سلام، ہاں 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 دھیاں لے بیٹھیو، انج ٹر دے آنے گلیاں دے مول بدائی آنے،
ਮੈਂ ਆਪਣੇ ਕੋਲੋਂ ਨਹੀਂ, ਮੈਨੂੰ ਮਿੰਬਰ ਸ਼ਬੀਰ ਦੀ ਦਾਦੀ ਦੇ ਸਮੇਂ ਬਾਕੀ ਸਿਪਾਹੀ ਪਿੱਛੋਂ ਘੇਰਾ ਬਣਾਇਆ। ਫਿਰ ਕਮੀਨਾ ਸਿਪਾਹੀ ਹੈ ਜਿਹੜਾ ਅਬੂ ਜ਼ਲੀਲ ਨੂੰ ਛਿੱਕਦਾ ਇਹਦਾ ਜ਼ਾਲਿਮ ਹੈ। ਮੇਰੇ ਇਮਾਮ ਤੁਰਦਾ ਦਾ ਕਦਮ ਨਹੀਂ ਰੁਕੇ, ਇਹਨੇ ਗਲੀ ਦਾ ਮੋਹਰ ਬਲਾਇਆ ਹੋਰ ਬੰਦ ਦੇਖੇ, ਇਹਨੇ ਗਲੀ ਦਾ ਸਿਪਾਹੀਆਂ ਮੋਹਰ ਬਲਾਇਆ ਚਲਦੇ ਚਲਦੇ ਹਾਂ
ਉਹਦੀ ਵੱਡੀ ਸਾਇਨ ਦੁਆ ਕਰੇ ਸੀ ਉਹ ਜਵਾਨ ਹੋਵੇ ਇੱਕ ਪਾਸੇ ਪੈਰਾਂ ਵਾਲੇ ਪਾਸੇ ਸਲਮਾਨ ਰੋਂਦਾ ਹੈ ਸਿਰਾਂ ਦੇ ਵਾਲੇ ਪਾਸੇ ਤਵਾ ਰੋਂਦੀ ਇੱਕ ਵਾਰ ਸਲਮਾਨ ਕਰੇ ਦਇਆ ਦਰ ਮੌਲਾ ਕੋਈ ਗਰੀਬ ਹੈ ਉਹਦੀ ਪੁੱਤਰਾਂ ਦਾ ਪਿਓ ਹੈ ਇੱਕ ਵਾਰ ਤਵਾ ਕਰੇ ਜੀ ਮੌਲਾ ਅੱਜ ਵਤਨ ਦੇ ਮਰਿਆ ਮੇਰੇ